इस बहन के जीवन में सब कुछ खत्म हो चुका था, परमेश्वर ने अद्भुत रीति से इनकी जिंदगी और परिवार को बचाया। आइए इस गवाही को अंत तक सुनिए। परिवार दे विच मेरे मम्मी पापा, मेरी एक बड़ी सिस्टर ते एक मेरे बड़े भरा सीगे। ते हर थर्सडे नू साडे घर दे विच स्नेक्स दी पूजा होंदी सी, सप्पां दी पूजा होंदी सीगी। जदों मेरे वड्डे भरा दी उम्र 4 साल दी सीगी, उन्हां नू इक एहो जी बीमारी हुई कि जिदे करके कि ओ चल फिर नहीं सकदे सी। डॉक्टर ने सानू साफ कह दिता कि हुण अज तो बाद ए बच्चा कदे नहीं चल सकेगा। असीं की कीता, असीं सोचिया जिन्हां दी पूजा करदे आं असीं उन्हां दे कोल लैके जावांगे। उन्होंने सानू कहा कि तुसीं अपने भरा नू जे ठीक करना है तो तुहानू 1 लाख रुपए दा वाइट चादर ते नाल 325 चवन्नियां कठिया करके चढ़ावा देना पएगा। असीं बहुत सारे लोकां कोल उधार पैसा इकट्ठा कीता, असीं चढ़ावा चढ़ा के आए, लेकिन उस तो बाद भी मेरे ब्रदर नू कोई भी चंगाई, कोई भी हीलिंग नहीं मिली। उस दे हाथ एक तरह जुड़ गए, उस दी लत्तां भी जुड़न लग पिया, ना अपने हाथ ना खा सकदे सीगे ते उन्हां दे मुंह दे विचों भी कई बार पस निकलदा सीगा। सोन लग्या उन्हां कोलों पासा भी नहीं सी पलटिया जांदा। एक बंदे नू साडे घर 24 आवर्स रात नू सोन लग्या जागना पैंदा सीगा। ਮੇਰੇ ਮੰਮੀ ਜੀ ਜਿਹਨੂੰ ਬਹੁਤ ਜ਼ਿਆਦਾ ਮੰਨਦੇ ਸੀਗੇ, ਅਸੀਂ ਉਹਨਾਂ ਦੇ ਕੋਲ ਆਪਣੇ ਬ੍ਰਦਰ ਨੂੰ ਲੈ ਕੇ ਗਏ। ਮੇਰੇ ਬ੍ਰਦਰ ਦੀ ਉਮਰ ਉਸ ਵੇਲੇ 22 ਸਾਲ ਦੀ ਸੀ ਤੇ ਲੋਕੀ ਸਾਡੇ ਤੇ ਮਜ਼ਾਕ ਕਰਦੇ ਸੀਗੇ, ਕਹਿੰਦੇ ਸੀ ਦੇਖੋ ਲੰਗੜੇ ਦੀ ਮਾਂ ਤੇ ਲੰਗੜੇ ਦੀ ਭੈਣ ਜਾ ਰਹੀ ਹੈ। ਇਸ ਤਰ੍ਹਾਂ ਕਰਕੇ ਲੋਕਾਂ ਨੇ ਸਾਨੂੰ ਬਹੁਤ ਜ਼ਿਆਦਾ ਤਾਨੇ ਮਾਰਨੇ ਸ਼ੁਰੂ ਕਰ ਦਿੱਤੇ। ਜਦੋਂ ਅਸੀਂ ਉੱਥੇ ਲੈ ਕੇ ਆਪਣੇ ਬ੍ਰਦਰ ਨੂੰ ਪਹੁੰਚੇ ਤਾਂ ਜਿਨ੍ਹਾਂ ਨੂੰ ਅਸੀਂ ਮੰਨਦੇ ਸੀ ਉਹਨਾਂ ਨੇ ਦੇਖਦੇ ਹੀ ਕਹਿ ਦਿੱਤਾ ਕਿ ਹੁਣ ਇਸ ਬੱਚੇ ਦੀ ਸੇਵਾ ਕਰੋ ਕਿਉਂਕਿ ਇਸ ਦੀ ਜ਼ਿੰਦਗੀ ਹੋਰ ਹੁਣ ਨਹੀਂ ਹੈ। 2002 ਦੇ ਵਿੱਚ 8 ਦਸੰਬਰ ਨੂੰ ਮੇਰਾ ਬ੍ਰਦਰ ਇਸ ਦੁਨੀਆਂ ਨੂੰ ਛੱਡ ਕੇ ਚਲਾ ਗਿਆ। ਅਸੀਂ ਬਹੁਤ ਰੋਏ, ਅਸੀਂ ਪੂਰੀ ਤਰ੍ਹਾਂ ਟੁੱਟ ਚੁੱਕੇ ਸੀ ਕਿਉਂਕਿ ਅਸੀਂ ਆਪਣੇ ਜਵਾਨ ਭਰਾ ਨੂੰ ਆਪਣੇ ਹੱਥੋਂ ਸਾਨੂੰ ਖੋਣਾ ਪਿਆ। ਸਾਨੂੰ ਕੋਈ ਵੀ ਇਨਕਰੇਜ ਕਰਨ ਵਾਲਾ ਨਹੀਂ ਸੀ, ਸਾਨੂੰ ਕੋਈ ਵੀ ਆਸ਼ਾ ਦੇਣ ਵਾਲਾ ਨਹੀਂ ਸੀ। ਸਾਡੇ ਗੁਆਂਢ ਦੇ ਵਿੱਚ ਔਰਤ ਰਹਿੰਦੀ ਸੀਗੀ, ਉਸਨੇ ਉਹ ਸਾਡੇ ਘਰ ਦੇ ਵਿੱਚ ਆਈ ਤੇ ਉਸਨੇ ਮੇਰੇ ਪਾਪਾ ਨੂੰ ਕੁਝ ਸਵੀਟਸ ਦਿੱਤੀਆਂ, ਇਹ ਕਹਿ ਕੇ ਕਿ ਅੱਜ ਮੇਰਾ ਬੱਚਾ ਪਾਸ ਹੋਇਆ ਤੇ ਤੁਸੀਂ ਇਹ ਸਵੀਟਸ ਖਾ ਲਓ। ਤੇ ਉਸ ਸਵੀਟਸ ਦੇ ਵਿੱਚ ਉਸ ਔਰਤ ਨੇ ਕਾਲਾ ਜਾਦੂ ਮਿਕਸ ਕੀਤਾ ਹੋਇਆ ਸੀ। ਜਦੋਂ ਮੇਰੇ ਪਾਪਾ ਨੇ ਉਸ ਨੂੰ ਖਾ ਲਿਆ, 1 ਹਫਤੇ ਬਾਅਦ ਹੀ ਮੇਰੇ ਡੈਡੀ ਦੀ ਸਿਚੁਏਸ਼ਨ, ਮੇਰੀ ਸਿਸਟਰ ਦੀ ਸਿਚੁਏਸ਼ਨ ਬਹੁਤ ਵਿਗੜ ਗਈ। ਮੇਰੇ ਡੈਡੀ ਨੂੰ ਦੁਸ਼ਟ ਆਤਮਾਵਾਂ ਦਾ ਜਿਹੜਾ ਪਹਿਰਾ ਆਉਣ ਲੱਗ ਪਿਆ, ਉਹ ਬਹੁਤ ਤੰਗ ਕਰਦਾ ਸੀਗਾ। ਅੱਧੀ ਅੱਧੀ ਰਾਤ ਤੋਂ ਉੱਠ ਕੇ ਮੇਰੇ ਡੈਡੀ ਆਪਣੇ ਆਪ ਨੂੰ ਫਾਂਸੀ ਦਿੰਦੇ ਸੀਗੇ ਤੇ ਅਸੀਂ ਉਹਨਾਂ ਦੀ ਲੱਤਾਂ ਹੀ ਫੜਦੇ ਰਹਿ ਜਾਂਦੇ ਸੀਗੇ ਕਿ ਡੈਡੀ ਤੁਸੀਂ ਕਿੱਥੇ ਚੱਲੇ ਹੋ, ਤੇ ਮੇਰੇ ਡੈਡੀ ਸਾਨੂੰ ਲੱਤਾਂ ਮਾਰਦੇ ਸੀ, ਸਾਨੂੰ ਕਿੱਕ ਕਰਦੇ ਸੀਗੇ। ਅੱਧੀ ਰਾਤ ਨੂੰ ਉੱਠ ਕੇ ਮੇਰੇ ਡੈਡੀ ਸਾਡੇ ਉੱਤੇ ਪੈਟਰੋਲ ਪਾ ਦਿੰਦੇ ਸੀਗੇ ਤੇ ਸਾਨੂੰ ਸਾੜ ਦੇਣਾ ਚਾਹੁੰਦੇ ਸੀਗੇ। ਤੇ ਇਹ ਸੋਚਦੇ ਸੀਗੇ ਕਿ ਅਸੀਂ ਕੀ ਕਰੀਏ, ਪਹਿਲਾਂ ਸਾਡਾ ਬ੍ਰਦਰ ਚਲਾ ਗਿਆ, ਹੁਣ ਮੇਰੇ ਡੈਡੀ ਦੀ ਸਿਚੁਏਸ਼ਨ ਇਸ ਤਰ੍ਹਾਂ ਹੋ ਗਈ। ਉਹ ਦੁਸ਼ਟ ਆਤਮਾਵਾਂ ਨੇ ਮੇਰੇ ਡੈਡੀ ਦੇ ਪੈਰ ਦੇ ਉੱਤੇ ਇੱਕ ਜ਼ਖਮ ਕਰ ਦਿੱਤਾ ਤੇ ਉਹ ਜ਼ਖਮ ਦੇ ਵਿੱਚ ਮੇਰੇ ਡੈਡੀ ਦੇ ਇੰਨੇ ਖਾਰਿਸ਼ ਹੁੰਦੀ ਸੀ ਕਿ ਉਹ ਚਾਕੂ ਦੇ ਨਾਲ ਵੀ ਉਸ ਜ਼ਖਮ ਤੇ ਖਾਰਿਸ਼ ਕਰਦੇ ਸੀ। ਜਦੋਂ ਉਹ ਖਾਰਿਸ਼ ਕਰਨ ਲੱਗੇ ਤਾਂ ਥੋੜੀ ਦੇਰ ਬਾਅਦ ਉਹ ਜ਼ਖਮ ਵੱਡਾ ਹੋ ਗਿਆ, ਉਹ ਪਸ ਭਰ ਗਈ ਤੇ ਥੋੜੇ ਦਿਨਾਂ ਬਾਅਦ ਉਸ ਜ਼ਖਮ ਦੇ ਵਿੱਚ ਕੀੜੇ ਤੁਰਨ ਲੱਗੇ। ਅਸੀਂ ਆਪ ਆਪਣੀ ਅੱਖਾਂ ਦੇ ਨਾਲ ਦੇਖਿਆ ਕਿ ਮੇਰੇ ਡੈਡੀ ਦੀ ਲੱਤ ਚੋਂ ਕੀੜੇ ਕਿਸ ਤਰ੍ਹਾਂ ਬਾਹਰ ਨਿਕਲਦੇ ਸੀ। ਅਸੀਂ ਉਹਨਾਂ ਨੂੰ ਡਾਕਟਰ ਕੋਲ ਲੈ ਕੇ ਗਏ, ਡਾਕਟਰ ਨੇ ਲੱਤ ਦੇਖਦੇ ਹੀ ਕਹਿ ਦਿੱਤਾ ਕਿ ਹੁਣ ਇਸ ਲੱਤ ਨੂੰ ਕੱਟਣਾ ਪਏਗਾ, ਨਹੀਂ ਤਾਂ ਆਹ ਜਿਹੜੀ ਬਿਮਾਰੀ ਹੈ ਪੂਰੇ ਸਰੀਰ 'ਚ ਫੈਲ ਸਕਦੀ ਹੈ ਤੇ ਇਹਨਾਂ ਦੀ ਡੈਥ ਵੀ ਹੋ ਸਕਦੀ ਹੈ। ਅਸੀਂ ਆਪਣੇ ਘਰ ਦੇ ਵਿੱਚ ਇੱਕ ਜ਼ਹਿਰ ਦੀ ਜੱਬੀ ਲਿਆਈ ਤੇ ਅਸੀਂ ਸੋਚਿਆ ਕਿ ਅਸੀਂ ਸਾਰੇ ਇਕੱਠੇ ਖਾਵਾਂਗੇ ਤੇ ਇਸ ਦੁਨੀਆਂ ਨੂੰ ਛੱਡ ਕੇ ਚਲੇ ਜਾਵਾਂਗੇ। ਤੇ ਉਹਨੇ ਦਿਨਾਂ ਦੇ ਵਿੱਚ ਮੇਰੇ ਪਾਪਾ ਦੇ ਇੱਕ ਦੋਸਤ ਸੀਗੇ ਜਿਹੜੇ ਕਿ ਚਰਚ ਜਾਂਦੇ ਸੀ, ਉਹਨਾਂ ਨੇ ਜਾ ਕੇ ਆਪਣੇ ਪਾਸਟਰ ਦੇ ਨਾਲ ਇਦਾਂ ਸ਼ੇਅਰ ਕੀਤਾ ਕਿ ਇੱਕ ਫੈਮਿਲੀ ਹੈ ਜੋ ਮਰਨ ਵਾਲੀ ਹੈ। ਤਾਂ ਪਾਸਟਰ ਸਾਡੇ ਘਰ ਆਏ, ਉਹਨਾਂ ਨੇ ਬਾਈਬਲ ਦੇ ਵੱਲ ਦਿਖਾ ਕੇ ਕਿਹਾ ਕਿ ਜੋ ਬਾਈਬਲ ਹੈ ਇੱਕ ਮੈਡੀਸਨ ਹੈ, ਇੱਕ ਦਵਾਈ ਹੈ ਜੋ ਮੈਂ ਤੁਹਾਡੇ ਘਰ ਅੱਜ ਦੇਣ ਆਇਆ ਹਾਂ, ਤੇ ਜਦੋਂ ਇਹ ਤੁਹਾਡੇ ਘਰ ਰਹੇਗੀ ਤੁਹਾਡੇ ਘਰ ਚੋਂ ਸਾਰੀ ਬਿਮਾਰੀ, ਸਾਰੀ ਪਰੇਸ਼ਾਨੀ ਦੂਰ ਹੋ ਜਾਏਗੀ। ਉਹਨਾਂ ਨੇ ਬਾਈਬਲ ਨੂੰ ਖੋਲਿਆ ਤੇ ਵਚਨ ਪੜ੍ਹਨਾ ਸ਼ੁਰੂ ਕੀਤਾ ਅਤੇ ਮੇਰੇ ਡੈਡੀ ਦੇ ਵਾਸਤੇ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ। ਜਿੱਦਾਂ ਹੀ ਉਹ ਪ੍ਰਾਰਥਨਾ ਕਰਨ ਲੱਗੇ, ਉਹ ਦੁਸ਼ਟ ਆਤਮਾਵਾਂ ਨੇ ਮੇਰੇ ਡੈਡੀ ਨੂੰ ਚੁੱਕ ਚੁੱਕ ਕੇ ਥੱਲੇ ਮਾਰਿਆ ਅਤੇ ਉਹਨਾਂ ਦੀ ਜਿਹੜੀ ਪੱਸ ਸੀਗੀ ਹੋਰ ਵੀ ਉਹਨਾਂ ਦੀ ਜਿਹੜੀ ਲੱਤ ਸੀਗੀ ਦਰਦ ਹੋਣ ਲੱਗੀ। ਮੇਰੇ ਡੈਡੀ ਦੀ ਲੱਤ 5 ਦਿਨਾਂ ਦੇ ਵਿੱਚ ਬਿਲਕੁਲ ਠੀਕ ਹੋ ਗਈ, ਸਾਰੇ ਮੇਰੇ ਡੈਡੀ ਦਾ ਜ਼ਖਮ ਸੁੱਕ ਗਿਆ, ਸਾਰੀ ਬਿਮਾਰੀ ਮੇਰੇ ਡੈਡੀ ਦੀ ਚਲੀ ਗਈ। ਅਸੀਂ ਖੁਸ਼ ਹੋਏ ਕਿ ਸਾਡੇ ਜੀਵਨ ਦੇ ਵਿੱਚ ਚੰਗਾਈ ਆ ਗਈ ਹੈ, ਕੋਈ ਹੈ ਜੋ ਸਾਨੂੰ ਪਿਆਰ ਕਰਦਾ ਹੈ, ਕੋਈ ਹੈ ਜੋ ਸਾਨੂੰ ਬਚਾਉਣਾ ਚਾਹੁੰਦਾ ਹੈ। ਉਸ ਤੋਂ ਬਾਅਦ ਕੀ ਹੋਇਆ, ਅਸੀਂ ਆਪਣੇ ਡੈਡੀ ਨੂੰ ਚਰਚ ਦੇ ਵਿੱਚ ਲੈ ਕੇ ਗਏ। ਮੇਰੇ ਡੈਡੀ ਵਾਸਤੇ ਬਹੁਤ ਪ੍ਰਾਰਥਨਾ ਹੋਈ, ਸਾਰਿਆਂ ਨੇ ਰੋ ਰੋ ਕੇ ਪ੍ਰਭੂ ਦੇ ਅੱਗੇ ਦੁਆ ਕੀਤੀ ਤੇ ਪਰਮੇਸ਼ਵਰ ਨੇ ਮੇਰੇ ਡੈਡੀ ਤੇ ਦਇਆ ਕੀਤੀ, ਫਜ਼ਲ ਕੀਤੀ ਤੇ ਮੇਰੇ ਡੈਡੀ ਨੂੰ ਦੁਸ਼ਟ ਆਤਮਾ ਤੋਂ ਵੀ ਛੁਟਕਾਰਾ ਮਿਲਿਆ। ਸ਼ੈਤਾਨ ਨੇ ਫਿਰ ਅਟੈਕ ਕੀਤਾ, ਉਸ ਅਟੈਕ ਮੇਰੀ ਸਿਸਟਰ ਦੇ ਵੱਲੋਂ ਹੋਇਆ, ਜਿਹੜੀ ਮੇਰੀ ਸਿਸਟਰ ਨੇ ਵੀ ਕਾਲੇ ਜਾਦੂ ਵਾਲੀ ਸਵੀਟਸ ਖਾਦੀਆਂ ਸੀਗੀਆਂ, ਉਹਦੇ ਵਿੱਚ ਹੁਣ ਦੁਸ਼ਟ ਆਤਮਾ ਉਹਨੂੰ ਤੰਗ ਕਰਨ ਲੱਗੀਆਂ। ਉਸ ਦੀ ਹਾਲਤ ਤਾਂ ਇਸ ਤਰ੍ਹਾਂ ਦੀ ਸੀਗੀ ਕਿ ਉਹ ਜਵਾਨ ਸੀਗੀ, ਆਪਣੀ ਅੱਖਾਂ ਨੂੰ ਬਾਹਰ ਕੱਢ ਲੈਂਦੀ ਸੀਗੀ, ਅੱਧੀ ਰਾਤ ਨੂੰ ਉੱਠ ਕੇ ਆਪਣੇ ਹੱਥਾਂ ਨੂੰ ਚਾਕੂ ਦੇ ਨਾਲ ਕੱਢਦੀ ਸੀਗੀ ਔਰ ਬਹੁਤ ਐਸੀ ਹਰਕਤਾਂ ਕਰਦੀ ਸੀਗੀ ਜਿਹੜੀਆਂ ਦੇਖਿਆ ਵੀ ਨਹੀਂ ਜਾਂਦੀਆਂ ਸੀ। ਇਹੋ ਜਿਹੀ ਹਾਲਤ ਦੇ ਵਿੱਚ ਅਸੀਂ ਕਈ ਦਿਨਾਂ ਤੱਕ ਉਸਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਦੇ ਸੀ। ਦੁਸ਼ਟ ਆਤਮਾਵਾਂ ਨੇ ਕਿਹਾ, ਤੁਸੀਂ ਇਹਦੇ ਡੈਡੀ ਨੂੰ ਬਚਾ ਲਿਆ, ਅੱਜ ਰਾਤ 12 ਵਜੇ ਅਸੀਂ ਇਸ ਨੂੰ ਲੈ ਕੇ ਚੱਲੀਆਂ ਹਾਂ। ਪਾਸਟਰ ਨੇ ਕਿਹਾ, ਨਾ ਘਬਰਾਓ, ਅਸੀਂ ਉਸ ਜੀਵਤ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਾਂਗੇ ਜੋ ਮੁਰਦਿਆਂ ਦੇ ਵਿੱਚ ਵੀ ਜ਼ਿੰਦਗੀ ਪਾਉਣ ਵਾਲਾ ਹੈ। ਅਤੇ ਅਸੀਂ ਸਾਰਿਆਂ ਨੇ ਰੋ ਰੋ ਕੇ ਪ੍ਰਭੂ ਦੇ ਅੱਗੇ ਦੁਆ ਕੀਤੀ।
रात दे 10 बजे उस सारी दी सारी दुष्ट आत्मावां मेरी सिस्टर छड के चली गईयां। 2004 दे विच ही जदों असीं प्रभु नूं ग्रहण कीता असीं नाल ही बपतिस्मा भी पाया। पंजाब नूं छड के मैं दिल्ली दे विच आके 3 साल दे लई बाइबल स्टडी कीती। जिस तरह मेरी स्टडी कंप्लीट हुई मैं प्रभु दी सेवा दे विच पै गई। मेरी सिस्टर जो मौत दे मुँह चों निकली अज उसका विआह एक पास्टर दे नाल होया है। मेरा नाम प्रीति शर्मा है। बाइबल दसदी है कि यहोवा नूं चक के देखो कि ओ किन्ना भला है। मैं यहोवा नूं चखिया, मैं यीशु नूं चखिया ते अपने जीवन च जानिया कि ओ बहुत भला है। प्रभु तुहानूं सारिआं नूं बरकत ते आशीष दे। इस गवाही दे सुनने चाहुंदे हां।